भक्त गुर सेवत भक्त कमाई गुर सेवत भक्त कमाई भगत गुर सेवत भगत कमाई प्यारे जी सबके मानस दे पाई प्यारे जी सबे मानस दे पाई गुर सेवा ते भगत कमाई तब ए मानस देगी पाई इस देगी को सिमरै देव सो देगी पज हर की सेव पज हो गोबिंद भूल मत जाहो मानस जन्म काए ही लाहो अब ना पजस पजस कब भाई अब ना पजस पजस कब भाई चेतना है तो चेत ले निस दिन मैं प्राणी छिन छिन औद बिघात है फूटे कट जियो पानी अब ना पजस पजस कब भाई कबीर लूटना है तो लूट ले राम नाम है लूट फिर पाछे पछताओगे प्राण जाएंगे छूट अब ना पजस पजस कब भाई आवे अंत ना पजे आ जाई प्यारे जी तब ए मानस देगी पाई प्यारे जी तब ए मानस देगी पाई गुर सेवत भगत गुर सेवत भगत सेवत भगत कमाई गुर सेवत भगत कमाई प्यारे जी सबे मानस देगी पाई प्यारे जी सबे मानस देगी पाई वीर
मानस जन्म दुलंब है होए न बारे जीव बान फल पाके कोई गिरे बोर न लागे डार वाहिगुरु जी का खालसा वाहिगुरु जी की फतेह। परम सत्कार योग गुरु जी की साजी नवाजी गुरु रूप साध संगत अकाल पुरख श्री वाहिगुरु जी की महान बख्शिश का सदका सतसंगत दे महान समागम श्री गुरु ग्रंथ साहब महाराज जी की छत्र छाया हेठ आरंभ हन। आप संगतां नूं सतगुरां ने उद्यम बख्शिया है, प्रेरणा बख्शी है, श्रद्धा भावना बख्शी है। दूरों नेड़ियों चल के सतगुरां दे चरणां विच आके लाहा प्राप्त कर रहे हो। श्री गुरु ग्रंथ साहिब जी दी पवित्र बाणी ने उपदेश बख्शिया है, गुर सेवा ते भगत कमाई तब ए मानस देही पाई। मनुख जन्म प्राप्त होया सतगुरु जी कहंदे तां मन्नांगे तां असीं जाणांगे कि मनुख जन्म तैनूं मिलिया है जे तू सेवा ते सिमरन दी कमाई करेगा। आम पंजाबी दी गल है, आपां कह दिंदे तैनूं तां मन्नांगे जे तू ये कम करके विखावें। इत्थे भी तां दा यही भाव है। तब ए तब कहीए तां सतगुर कहंदे तां मन्नांगे कि तैनूं मनुख जन्म मिलिया है जे तू सेवा ते सिमरन दी कमाई करेगा। फिर सानूं बचन कीता इह जिहड़े दो कम ने भाई भजहो गोबिंद भूल मत जाहो हदायत करदे ने, जिवें बच्चियां नूं समझाई दे तुसीं किसे जरूरी कम लुधियाणे किसे नूं भेजो भावें लिख के भी उहनूं दे दो फिर भी तुरन लगे नूं कहोगे जरूरी काम है भाई याद रखी। सानू भी ओही कह रहे ने कि भजहो गोबिंद भूल मत जाहो सिमरन करन वास्ते सेवा वास्ते तैनूं भेजे है भाई किते ये कम जाके भूल ना जाई क्योंकि मानस जन्म का यही लाहो। फिर बचन फिर समझाया सानू कि अब ना भजस भजस कब भाई ये भी याद रखी जे मनुख जन्म लैके तू ये दो कम ना कीते होरा दुनिया विच समा नहीं मिलना सेवा ते सिमरन दा। ते एक होर हदायत कीती जिहड़ा सानू बहम पे है कि पहला कम कार नबेड़ लिए ते फिर भजन करांगे। जिहदा नाम ही काम है काम काम कहने अधूरे नूं घट नूं ते आपां कौन हुंदे आ जिहदा नौवें घट है उहनूं पूरा कर दईए कोई सतनाम ਇਹ ਤਾਂ ਕੰਮ ਹੈ ਭਾਈ ਇਹਦੇ ਅਰਥ ਬਾਣੀ ਨੇ ਕੀਤੇ ਨੇ ਕਰ ਕਰ ਥਾਕੇ ਵੱਡੇ ਵਡੇਰੇ ਕਿਨਹੀ ਨਾ ਕੀਏ ਕਾਜ ਮਾਇਆ ਪੂਰੇ। ਆਪਾਂ ਕੌਣ ਹੁੰਦੇ ਹਾਂ ਆਪਣੇ ਵੱਡਿਆਂ ਨੇ ਬਥੇਰਾ ਜ਼ੋਰ ਲਾਇਆ ਕਿ ਕੰਮ ਪੂਰੇ ਕਰ ਦਈਏ ਵਿੱਚੇ ਰਹਿ ਗਏ। ਮਹਾਰਾਜ ਕਹਿੰਦੇ ਅਬ ਨਾ ਭਜਸ ਭਜਸ ਕਬ ਭਾਈ ਆਵੇ ਅੰਤ ਨਾ ਭਜਿਆ ਜਾਈ। ਦੋ ਪਾਠ ਨੇ ਇਹਦੇ ਟਕਸਾਲ ਵਿੱਚ ਭਾਈ ਆਵੇ ਅੰਤ ਨਾ ਭਜਿਆ ਜਾਈ ਆਵੇ ਅੰਤ ਨਾ ਭਜਿਆ ਜਾਈ। ਜਦੋਂ ਅੰਤ ਆ ਗਿਆ ਕਿਤੇ ਮਲੇਰਕੋਟਲੇ ਤੇ ਲੁਧਿਆਣੇ ਨੂੰ ਭਜੇਗਾ ਆਖੋ ਸਤਨਾਮ ਭੱਜ ਕੇ ਨੀ ਉਹ ਤੋਂ ਬਚ ਹੋਣਾ ਭੱਜ ਕੇ ਤਾਂ ਉਹ ਤੋਂ ਬਚੀਏ ਜੋ ਪਿੱਛੇ ਨੱਠੇ ਆਉਂਦਾ ਹੋਵੇ ਉਹ ਤਾਂ ਜਿੱਥੇ ਜਾਵੇਗਾ ਮੂਹਰੇ ਖੜੇ ਉਹ ਤਾਂ ਤੇਤੋਂ ਪਹਿਲਾਂ ਉੱਥੇ ਹੈਗਾ ਤੇ ਭੱਜ ਕੇ ਤਾਂ ਬਚੀਏ ਨਾ ਵੀ ਉਹਦੀ ਸਪੀਡ ਪਿੱਛੇ ਰਹਿ ਜੂ ਅਸੀਂ ਤੇਜ਼ ਹੋ ਜਾਵਾਂਗੇ ਉਹ ਤਾਂ ਜਿੱਥੇ ਜਾਵੇਗਾ ਉੱਥੇ ਖੜਾ ਹੈ ਆਵੇ ਅੰਤ ਨਾ ਭਜਿਆ ਜਾਏ। ਇਹ ਦੋ ਪ੍ਰਮੁੱਖ ਗੱਲਾਂ ਭਾਈ ਸਾਨੂੰ ਬਖਸ਼ੀਆਂ ਇੱਕ ਸੇਵਾ ਤੇ ਇੱਕ ਸਿਮਰਨ ਇਹਨਾਂ ਬਾਬਤ ਬਾਰ ਬਾਰ ਸੰਕੇਤ ਬਾਣੀ ਨੇ ਦਿੱਤਾ। ਭਾਈ ਗੁਰਦਾਸ ਜੀ ਨੇ ਵੀ ਬਚਨ ਕੀਤੇ ਧਿਰਗ ਸੇਵਾ ਬਿਨ ਸਰੀਰ ਹੀ ਧਿਰਗ ਹੈ ਤੇ ਸਿਮਰਨ ਬਿਨਾਂ ਵੀ ਮਹਾਰਾਜ ਨੇ ਬਚਨ ਕੀਤੇ ਸਿੱਧਾ ਜਿਹਾ ਬਚਨ ਤੁਹਾਡੇ ਨਿੱਤ ਸੁਣਨ ਵਾਲਾ। ਸੂਰ ਦੀ ਜੂਨੀ ਬੜੀ ਮਾੜੀ ਗਿਣੀ ਹੈ ਗੰਦੀ ਹੈ ਗੰਦ ਖਾਂਦਾ ਗੰਦ ਵਿੱਚ ਹੀ ਰਹਿੰਦਾ ਗੰਦ ਹੀ ਪੀਂਦਾ ਕਦੇ ਨਲਕੇ ਦਾ ਪਾਣੀ ਨਹੀਂ ਸੂਰ ਪੀਂਦਾ ਕਦੇ ਫਰਸ਼ ਤੇ ਪਿਆ ਨਹੀਂ ਤੁਸੀਂ ਵੇਖਿਆ ਸਾਰੇ ਮਲੇਰਕੋਟਲੇ ਦਾ ਜਿੱਥੇ ਗੰਦ ਉਹਦਾ ਬੈਡਰੂਮ ਹੁੰਦਾ ਉੱਥੇ ਆਸਣ ਲਾ ਕੇ ਘਰਾੜੇ ਮਾਰਦਾ ਤੇ ਗੁਰਮੁਖ ਪਿਆਰੇ ਉਹ ਤਿੰਨੇ ਚੀਜ਼ਾਂ ਖੁਰਾਕ ਗੰਦ ਪੀਣਾ ਗੰਦ ਰਹਿਸ਼ ਗੰਦ ਤੇ ਸਾਨੂੰ ਫਿਰ ਬਚਨ ਕੀ ਕੀਤਾ
ਨੌਵੇਂ ਪਾਤਸ਼ਾਹ ਦੀ ਬਾਣੀ ਸ਼ਲੋਕ ਪੜ੍ਹੋ। ਏਕ ਭਗਤ ਭਗਵਾਨ ਜੈ ਪ੍ਰਾਣੀ ਕਹਿ ਨਾਹਿ ਮਨ। ਮਹਾਰਾਜ ਕਹਿੰਦੇ ਜਿਸ ਮਨੁੱਖ ਕੋਲ ਸੇਵਾ ਤੇ ਸਿਮਰਨੀ ਹੈ ਉਹਨੂੰ ਕੀ ਡਿਗਰੀ ਦਿੱਤੀ ਹੈ, ਜੈਸੇ ਸ਼ੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਜਿਹੋ ਜਿਹਾ ਮਲੇਰ ਕੁਟੜੇ ਦਾ ਕੁੱਤਾ ਤੇ ਸੂਰ ਉਹ ਜਾ ਉਹ ਮਨੁੱਖ, ਆਖੋ ਸਤਨਾਮ ਡਿਗਰੀ ਦੇਖ ਲਓ ਕੀ ਹੈ। ਪਰ ਆਪਾਂ ਬਾਣੀ ਸੁਣਦੇ ਵੀ ਇਹ ਕਿਹੜਾ ਸਾਡੇ ਖਾਤਰ ਲਿਖੀ, ਇਹ ਤਾਂ ਗੁਆਂਢੀਆਂ ਨੂੰ ਹੈ, ਆਪਣੇ ਖਾਤਰ ਹੈ ਹੀ ਨਹੀਂ। ਸੇਵਾ ਤੇ ਸਿਮਰਨ ਤੋਂ ਬਿਨਾਂ ਸਤਿਗੁਰ ਬਾਰਾਂ ਤੇ ਵਧੀਕ ਵਿੱਚ ਬਚਨ ਕਰਦੇ ਨੇ, ਜਿੰਨੀ ਸਤਿਗੁਰ ਨਾ ਸੇਵਿਓ ਸ਼ਬਦ ਨਾ ਕੀਤੋ ਵਿਚਾਰ, ਉਹ ਮਾਨਸ ਜੂਨ ਨਾ ਆਖੀਐ ਪਸ਼ੂ ਢੋਰ ਗਾਵਾ। ਗੁਰ ਸੇਵਾ ਤੇ ਭਗਤ ਕਮਾਈ, ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਤੇ ਸਿਮਰਨ ਕੀਤਾ ਉਹਨਾਂ ਨੂੰ ਬਾਣੀ ਵਿੱਚ ਕਹਿ ਤਾ ਦਰਗਾਹ ਵਿੱਚ ਮਾਣ ਮਿਲ ਗਿਆ, ਸਤਿਕਾਰ ਮਿਲ ਗਿਆ। ਹਿੰਦੂ ਸੰਸਕ੍ਰਿਤੀ ਵਿੱਚ ਦਰਬਾਰ ਕਿਹਾ ਜਾਂਦਾ ਤੇ ਗੁਰਮੁਖ ਪਿਆਰੇ ਉਹ ਮੁਸਲਮਾਨ ਭਾਸ਼ਾ ਦੇ ਵਿੱਚ ਇਹਨੂੰ ਦਰਗਾਹ ਕਿਹਾ ਜਾਂਦਾ। ਅਸੀਂ ਕਵਾਂਗੇ ਗੁਰੂ ਦਾ ਦਰਬਾਰ ਤੇ ਮੁਸਲਮਾਨ ਪੀਰ ਕਹਿਣਗੇ ਪੀਰ ਜੀ ਦੀ ਦਰਗਾਹ। ਦਰਗਾਹ ਤੇ ਦਰਬਾਰ ਇੱਕੋ ਸ਼ਬਦ ਹੈ, ਦਰਬਾਰ ਕਹਿ ਲਓ ਦਰਗਾਹ ਕਹਿ ਲਓ। ਤੇ ਬਾਣੀ ਨੇ ਇੱਕ ਫੈਸਲਾ ਕੀਤਾ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਦੁਨੀਆ ਸੇਵ ਕਮਾਈਏ ਦਰਗਹਿ ਬੈਸਣ ਪਾਈਏ। ਦਰਗ ਬੈਠਣ ਪਾਈਏ ਤਾਂ ਦਰਗ ਬੈਠਣ ਪਾਈਏ, ਵਿੱਚ ਦੁਨੀਆ ਸੇਵ ਕਮਾਈਏ ਦਰਗ ਬੈਠਣ ਪਾਈਏ, ਦੁਨੀਆ ਸੇਵ ਕਮਾਈਏ ਤਾਂ ਦਰਗ ਬੈਠਣ ਪਾਈਏ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਬਾਬਾ ਲਹਿਣਾ ਜੀ ਸਾਹਿਬ। ਕਿਤੇ ਦਰਸ਼ਨ ਕਰਨ ਜਾਓ ਤੁਸੀਂ ਸ੍ਰੀ ਮੁਕਤਸਰ ਸਾਹਿਬ, ਉਸ ਮੁਕਤਸਰ ਸਾਹਿਬ ਦੇ ਨੇੜੇ ਇੱਕ ਪਿੰਡ ਹੈ ਸਰਾਏ ਨਾਂਗਾ।